सरनामा है एक कुड़ी। ओदे पैर जुत्ती नालों भी गंदे सन। ओ मैनू चेरिंग क्रॉस के कोल बने एक निक्के जे पार्क विच मिली। पार्क विच कुराने पाक रखिया गया सी ते ओ कुराने पाक वेखन लई पौड़ियां चढ़दी पई सी। मेरी नज़र ओदे पैरां ते पई। ट्रैफिक सिग्नल बंद सी। मैं अपनी बाइक ते बैठा ओदे पैरां वल वेखदिया होया ओदियां अखां नूं वेखिया। ट्रैफिक सिग्नल खुल गया। बहुत ज़्यादा ट्रैफिक दा शोर। मैं अपनी बाइक स्टार्ट करन दी कोशिश कीती पर ज्यों कचरा आ गया होवे। बाइक स्टार्ट ना हुई ते मैं पैदल टुर के सड़क पार करन लग पिया। हुण मैं गंदे पैरां वाली कुड़ी दे सामने वाली सड़क ते खलोता सां ते ओह चबूतरे ते पए कुराने पाक नूं वेख रही। मैं उहनूं वेख रिहा सां। 12 कु साल दी पेंडू कुड़ी गाढ़े नीले रंग दी शलवार कमीज ते सब्ज दुपट्टा लिया होया। वाल खिलरे होए ते कटे नाल लद्दे होए सन। मैं प्लग साफ करन लग पिया। प्लग साफ करके मैं किक मारी ते बाइक स्टार्ट कीती। उथों टुरन तो पहला मैं वेख्या ओदे नाल एक निक्की जिही बालड़ी भी सी। दोवें नंगे पैरी सन। छोटी नंगे सिर भी सी। दोवें डोर भोरियां बिटर बिटर सड़कां वल गड्डियां वल ते कदे कदे कुरान पाक वल वेख रहियां सन। मैं बाइक नूं कुछ पल स्टार्ट रखिया ते फिर उथों टुर आया। आंदे ही कंप्यूटर ऑन कीता ते अपने दोस्तां नाल गल्लां करन लग गया। ओ कुछ देर बाद चला गया ते मैं एवें मुख्तलिफ लोकां नूं चैट करन दे पैगाम भेजना शुरू कीते। बड़े लोकां ने मैनूं जवाब ही ना दिता। जिन्हां ने जवाब दिता उहनूं जूं जदों पता चलिया कि मैं भी मर्द हाँ तो चुप कर गए। मैं कुछ पल गंदे पैरां वाली कुड़ी बारे सोचन लगा ते मैनूं इंज लगा जिवें उह गंदे पैर मैनूं लग गए ने। कंप्यूटर उत्ते किसी ने मैनूं हाई किया। मैं खुश होया ते हैरान भी। मैं एज सेक्स ते लैंड पुछया। जवाब मिलया ओ 30 साल दी एक जनानी जिदा ताल्लुक लंदन नाल। उन्हें मैनू अपना नाँ इस शर्त ते दसन दा फैसला किया जे मैं उन्हों अपने बारे कुछ दसा। मैं अपने बारे दसिया ते उन्हें अपने नाँ लीजा दसिया। ओदी अंग्रेजी बहुत आला सी। बड़ी तेजी नाल असी चैटिंग कर रहे सां। मैं बिना सोचे समझे ओदे सवालों का जवाब दे जांदा ते कदे आप भी सवाल कर छड़दा। तू कदे प्यार कीता है? लीजा पूछन लगी। हाँ बहुत बारी बहुत सारियां नूं पर हुण ते मेरे अपने 2 बच्चे ने। मैं जवाब दिता। पता नहीं उन्हें क्यों मेरे को एक रवायती जिहा सवाल पूछ लिया। किन्नी देर ओदे वल्लों कोई जवाब ना आया। मैं इंतजार ही करता रहा। तो खुदा नूं मानना है? बड़ी देर बाद लीजा ने आख्या। हुण मैं उन्हों किन्नी देर कोई जवाब ना दे सकिया। मैं अपनी जॉब ते जा रही हाँ, कि तू मैनू अपना ईमेल पता दे सकना है? लीजा ने मैनू सवाल किया। दूजे दिन मैं जदों अपने ऑफिस तो वापस आ रहा सां ते लीजा बारे सोचता जांदे ही मैं कंप्यूटर ऑन किया। कंप्यूटर के सामने ही दोपहर का खाना खाधा। अपना ईमेल चैक किया ते पता लग्या लीजा शहरों बाहर चली गई हुई है। 2 दिनों बादों परतेगी। मैं वसूली दी मेल कर छड़ी ते अपने काम विच रुज गया। मेरी बीवी ते बच्चे सौंगे हुए सन। दरवाजा खड़किया एक मंगता खड़ा सी। ओदे पैर भी गंदे सन ते हाथ भी। मैं उन्हों 1 रुपया दिता। अगले दिन रात नूं जदों मैं अपनी बीवी नाल आइसक्रीम खान गया ते मैनूं गंदे पैरां वाली कुड़ी विखाली दिती। हुण ओदे नाल कोई भी नहीं सी। ओदे पाए हुए लीड़े होर भी मैल नाल भरे हुए सन ते ओह अजे भी लोकां वल बिटर बिटर तक रही। दूजे दिन ओह भी गंदे कपड़ियां ते पैरां वाली मैनूं सवेरे ही मिल गई। ओदे नाल निक्की जिही बालड़ी। दोवें एक पास विचों निकल रहियां सन। उतर के ओह वख वख रावां ते पै गईयां।
ਦੋ ਦਿਨਾਂ ਬਾਅਦ ਜਦੋਂ ਮੈਂ ਕੰਪਿਊਟਰ ਆਨ ਕੀਤਾ ਤਾਂ ਲੀਜ਼ਾ ਵੀ ਉਸ ਵੇਲੇ ਕੰਪਿਊਟਰ 'ਤੇ ਬੈਠੀ ਹੋਈ। ਉਹਨੇ ਮੈਨੂੰ ਗੁੱਡ ਈਵਨਿੰਗ ਆਖਿਆ ਅਤੇ ਮੈਂ ਉਹਨੂੰ ਦੱਸਿਆ ਕਿ ਇੱਥੇ ਹਾਲੇ ਦਿਨ ਹੈ। ਕਿੱਧਰ ਗਈ ਸੈਂ? ਮੈਂ ਲੀਜ਼ਾ ਨੂੰ ਸਵਾਲ ਕੀਤਾ। ਕਬਰਸਤਾਨ। ਕਬਰਸਤਾਨ? ਮੇਰਾ ਸਵਾਲ ਸੀ। ਹਾਂ, ਕਬਰਸਤਾਨ, ਉੱਥੇ ਮੇਰਾ ਪਿਆਰ ਦਫਨ। ਪਿਆਰ? ਇੱਕ ਸਵਾਲ ਮੇਰਾ ਹੋਰ ਵੱਧ ਗਿਆ। ਮੈਂ ਮੁਖਤਸਰ ਗੱਲ ਕਰ ਰਿਹਾ ਸਾਂ ਅਤੇ ਉਹ ਤਫਸੀਲ ਨਾਲ ਮੈਂ ਸੋਚ ਸੋਚ ਕੇ ਜਵਾਬ ਦਿੰਦਾ ਹੁੰਦਾ ਸਾਂ। ਮੈਂ ਡੋਰਸੀ ਨਾਲ ਵਿਆਹ ਕਰਨ ਵਾਲੀ ਸਾਂ ਕਿ ਉਹ ਮਰ ਗਿਆ। ਉਹ ਬਹੁਤ ਤੇਜ਼ੀ ਨਾਲ ਲਿਖਣ ਲੱਗੀ। ਮੈਂ ਉਹਨੂੰ ਡ੍ਰੀਮੀ ਕਿਡ ਕਹਿੰਦੀ ਸਾਂ। ਡ੍ਰੀਮੀ ਕਿਡ? ਖਾਬਾਂ ਵਿੱਚ ਰਹਿੰਦਾ ਸੀ ਨਾ ਉਹ, ਅਤੇ ਮੈਨੂੰ ਲੱਗਦਾ ਹੈ ਖਾਬਾਂ ਵਿੱਚ ਹੀ ਮਰ ਗਿਆ। ਮਰ ਗਿਆ? ਮੈਂ ਕਾਹਲੀ ਨਾਲ ਪੁੱਛਿਆ। ਕੀ ਉਹਨੂੰ ਕੋਈ ਮੋਹਲਿਕ ਬਿਮਾਰੀ ਸੀ? ਨਹੀਂ, ਇੱਕ ਲਾਈਨ ਵਿੱਚ ਉਹਨੇ ਬਸ ਇਹੀ ਲਿਖਿਆ, ਉਹਨੂੰ ਮਾਰਿਆ ਗਿਆ ਹੈ। ਕਿਵੇਂ? ਮੈਂ ਪੁੱਛਿਆ। ਉਹ ਦੱਸਣ ਲੱਗੀ, ਤੂੰ ਅਖਬਾਰ ਨਹੀਂ ਪੜ੍ਹਦਾ? ਮੈਂ ਕੋਈ ਜਵਾਬ ਨਾ ਦਿੱਤਾ ਅਤੇ ਉਹਨੇ ਲਿਖਿਆ, ਤੂੰ ਲੱਗਦਾ ਵਾਕਈ ਅਖਬਾਰ ਨਹੀਂ ਪੜ੍ਹਦਾ। ਲੈ ਸੁਣ, ਵਰਲਡ ਟ੍ਰੇਡ ਸੈਂਟਰ ਵਿੱਚ ਉਹ ਜਾਬ ਕਰਦਾ ਸੀ, 11 ਸਤੰਬਰ ਨੂੰ ਉਹਨੂੰ ਮਾਰ ਦਿੱਤਾ ਗਿਆ। ਮਰਨ ਵਾਲੇ ਇਨਸਾਨ ਨਹੀਂ ਹੁੰਦੇ, ਦਰਿੰਦੇ ਹੁੰਦੇ ਨੇ, ਕਮੀਨੇ। ਉਹ ਬਹੁਤ ਜਜ਼ਬਾਤੀ ਹੋ ਗਏ। ਮੈਂ ਸਿਰਫ ਉਹ ਗੋਡ ਹੀ ਲਿਖ ਸਕਿਆ। ਕਿੰਨਾ ਚਿਰ ਮੈਂ ਕੰਪਿਊਟਰ ਦੀ ਸਕਰੀਨ 'ਤੇ ਵੇਖਦਾ ਰਿਹਾ ਅਤੇ ਮੈਨੂੰ ਇੰਝ ਲੱਗਿਆ ਜਿਵੇਂ ਚੇਰਿੰਗ ਕ੍ਰਾਸ ਦੇ ਕੋਲ ਵੇਖੇ ਹੋਏ ਗੰਦੇ ਪੈਰ ਮੇਰੀ ਸਕਰੀਨ 'ਤੇ ਆ ਚਿੰਬੜੇ ਨੇ। ਕਿੰਨੇ ਗੰਦੇ ਅਤੇ ਕਾਲੇ ਪੈਰ ਸਨ। ਮੈਨੂੰ ਕ੍ਰੇਧ ਜੀ ਹੋਣ ਲੱਗ ਪਈ ਅਤੇ ਮੈਂ ਕੌਫੀ ਬਣਾਉਣ ਲਈ ਕਿਚਨ ਵੱਲ ਗਿਆ। ਜਦ ਵਾਪਸ ਆਇਆ ਤਾਂ ਲੀਜ਼ਾ ਨੇ ਲਿਖਿਆ ਹੋਇਆ ਸੀ, ਮੈਂ ਹੁਣ ਸੌਣ ਲੱਗੀ ਹਾਂ, ਬਾਕੀ ਗੱਲ ਕੱਲ੍ਹ ਕਰਾਂਗੀ। ਮੈਂ ਆਪਣੇ ਦੋਸਤਾਂ ਨੂੰ ਈਮੇਲ ਕਰਨ ਲੱਗ ਪਿਆ। ਦੂਜੇ ਦਿਨ ਮੈਂ ਸਾਰਾ ਦਿਨ ਡੋਰਸੀ ਅਤੇ ਲੀਜ਼ਾ ਬਾਰੇ ਸੋਚਦਾ ਰਿਹਾ। ਆਫਿਸ ਤੋਂ ਵਾਪਸੀ ਵੇਲੇ ਜਦ ਮੈਂ ਇੱਕ ਟ੍ਰੈਫਿਕ ਸਿਗਨਲ ਬੰਦ ਹੋਣ ਪਾਰੋਂ ਰੁਕਿਆ ਹੋਇਆ ਸਾਂ, ਗੰਦੇ ਪੈਰਾਂ ਵਾਲੀ ਕੁੜੀ ਮੇਰੇ ਸਾਹਮਣੇ ਹੱਥ ਵਧਾ ਕੇ ਖਲੋ ਗਈ। ਮੈਂ ਉਹਦੇ ਵੱਲ ਗੋਹ ਨਾਲ ਤੱਕਿਆ। ਇੱਕ ਪੇਂਡੂ ਅਤੇ ਮਾਸੂਮ ਚਿਹਰਾ, ਕੱਟੋ ਕੱਟਾ ਵਾਲ, ਸੀਨੇ ਤੋਂ ਫਟੀ ਹੋਈ ਕਮੀਜ਼ ਜਿਹਨੂੰ ਤਰੋਪੇ ਲੱਗੇ ਹੋਏ, ਦੁਪੱਟਾ ਵੀ ਥਾਂ ਥਾਂ ਤੋਂ ਫਟਿਆ ਹੋਇਆ, ਉਹ ਮੇਰੇ ਸਾਹਮਣੇ ਹੱਥ ਖਿਲਾਰ ਕੇ ਖਲੋ ਗਈ। ਮੈਂ ਉਹਦੇ ਪੈਰਾਂ ਵੱਲ ਤੱਕਿਆ, ਗੰਦੇ ਪੈਰ, ਜੁੱਤੀ ਨਾਲੋਂ ਵੀ ਗੰਦੇ ਪੈਰ। ਟ੍ਰੈਫਿਕ ਸਿਗਨਲ ਖੁੱਲ੍ਹਿਆ ਅਤੇ ਮੈਂ ਟੁਰ ਆਇਆ। ਘਰ ਆ ਕੇ ਖਾਣਾ ਖਾਣ ਤੋਂ ਬਾਅਦ ਮੈਂ ਥਕਾਵਟ ਦੂਰ ਕਰਨ ਲਈ ਲੰਮਾ ਪੈ ਗਿਆ। ਮੈਨੂੰ ਲੱਗਾ ਜਿਵੇਂ ਗੰਦੇ ਪੈਰ ਮੇਰੇ ਸੀਨੇ ਨਾਲ ਚਿੰਬੜ ਗਏ ਨੇ। ਕਿੰਨੀ ਬੋ ਆ ਰਹੀ ਸੀ ਉਹਨਾਂ ਤੋਂ, ਮੈਨੂੰ ਕਹਿ ਜੀ ਆਵਣ ਲੱਗੀ। ਬੀਵੀ ਤੋਂ ਚਾਹ ਬਣਵਾਈ ਅਤੇ ਕੰਪਿਊਟਰ 'ਤੇ ਜਾ ਬੈਠਾ। ਇੱਕ ਘੰਟੇ ਤੋਂ ਬਾਅਦ ਲੀਜ਼ਾ ਮੇਰੇ ਇੰਤਜ਼ਾਰ ਵਿੱਚ ਆ ਗਈ। ਗੁੱਡ ਆਫਟਰਨੂਨ ਲਿਖ ਭੇਜਿਆ। ਮੈਂ ਵੀ ਜਵਾਬਨ ਇਹੋ ਹੀ ਲਿਖਿਆ। ਉਹ ਮੈਨੂੰ ਲਿਖਣ ਲੱਗੀ, ਅੱਜ ਮੈਨੂੰ ਡੋਰਸੀ ਖਾਬ ਵਿੱਚ ਮਿਲਿਆ ਸੀ, ਮੈਂ ਉਹਨੂੰ ਡ੍ਰੀਮੀ ਕਿਡ ਆਖ ਕੇ ਚੂੰਡੀ ਵੱਡੀ। ਉਹ ਜਦੋਂ ਮੈਂ ਉਹਨੂੰ ਡ੍ਰੀਮੀ ਕਿਡ ਆਖ ਕੇ ਚੂੰਡੀ ਵੱਡੀ, ਉਹ ਮੇਰੇ ਨਾਲ ਚਿੰਬੜ ਗਿਆ, ਮੇਰੇ ਬੁੱਲਾਂ ਨੂੰ ਚੁੰਮਿਆ, ਮੇਰੇ ਵਾਲਾਂ ਵਿੱਚ ਹੱਥ ਫੇਰਿਆ। ਉਹ ਆਖ ਰਿਹਾ ਸੀ, ਤੂੰ ਮੇਰੇ ਲਈ ਸਭ ਕੁਛ ਹੈ। ਮੇਰਾ ਵੀ ਜੀ ਕਰਦਾ ਹੈ ਮੈਂ ਡੋਰਸੀ ਕੋਲ ਚਲੀ ਜਾਵਾਂ, ਕਿਉਂ ਜੇ ਉਹ ਆਖਦਾ ਸੀ ਮੈਨੂੰ ਮਾਰ ਦਿੱਤਾ ਗਿਆ ਹੈ, ਮੇਰੇ ਨਾਲ ਹੋਰ ਬੰਦਿਆਂ ਨੂੰ ਵੀ ਮਾਰਿਆ ਗਿਆ ਹੈ, ਇਹਦਾ ਫਾਇਦਾ ਕਿਹਨੂੰ ਹੋਇਆ? ਇਹ ਇਨਸਾਨ ਨਹੀਂ ਕੀਤਾ ਹੋਣਾ ਸਭ ਕੁਛ। ਲੀਜ਼ਾ ਨੇ ਕੁਛ ਦੇਰ ਬਾਅਦ ਲਿਖਿਆ, ਮੇਰਾ ਜੀ ਕਰਦਾ ਹੈ ਮੈਂ ਵੀ ਉਹਦੇ ਕੋਲ ਚਲੀ ਜਾਵਾਂ, ਸਾਡੀਆਂ ਰੂਹਾਂ ਦਾ ਮਿਲਾਪ ਹੋ ਜਾਏਗਾ। ਮੈਂ ਥੋੜ੍ਹੀ ਜਿਹੀ ਬਾਈਬਲ ਪੜ੍ਹੀ ਹੈ, ਮੇਰੀ ਗੱਲ ਸੁਣ ਕੇ ਉਹ ਫਿਰ ਲਿਖਣ ਲੱਗੀ, ਲੋਕ ਡੋਰਸੀ ਨੂੰ ਭੁੱਲ ਜਾਣਗੇ, ਡੋਰਸੀ ਵਰਗੇ ਹੋਰ ਵੀ ਮਰ ਗਏ, ਲੋਕ ਉਹਨਾਂ ਨੂੰ ਵੀ ਭੁੱਲ ਜਾਣਗੇ, ਪਰ ਮੈਂ ਡੋਰਸੀ ਨੂੰ ਨਹੀਂ ਭੁੱਲ ਸਕਦੀ। ਕੋਈ ਲੀਜ਼ਾ ਆਪਣੀ ਡੋਰਸੀ ਨੂੰ ਨਹੀਂ ਭੁੱਲੇਗੀ। ਤੈਨੂੰ ਪਤਾ ਹੈ ਮੈਂ ਖੁਸ਼ ਕਿਉਂ ਹਾਂ? ਆਪੇ ਹੀ ਖੁਸ਼ ਹੋ ਕੇ ਲੀਜ਼ਾ ਨੇ ਮੈਨੂੰ ਲਿਖਿਆ, ਨਹੀਂ ਪਤਾ ਤੂੰ ਕਿਉਂ ਖੁਸ਼ ਹੈ, ਮੈਂ ਅੱਜ ਹੁਣੇ ਹੀ ਡੋਰਸੀ ਕੋਲ ਜਾ ਰਹੀ ਹਾਂ। ਡੋਰਸੀ ਕੋਲ? ਉਹ ਕਿਸ ਤਰ੍ਹਾਂ? ਇਸ ਵੇਲੇ ਮੇਰੀ ਗੋਦ ਵਿੱਚ ਪਿਸਟਲ ਪਿਆ ਹੈ, ਜਿਵੇਂ ਰਾਤ ਨੂੰ ਬੇਸ਼ਰਮ ਡੋਰਸੀ ਲੰਮਾ ਪੈਂਦਾ ਸੀ। ਹਾ ਹਾ ਹਾ, ਉਹਨੇ ਲਿਖਿਆ, ਤੂੰ ਮਜ਼ਾਕ ਕਰ ਰਹੀ ਹੈ, ਮੇਰੇ ਵੱਸ ਵਿੱਚ ਕੁਝ ਨਹੀਂ, ਡੋਰਸੀ ਦੇ ਕਾਤਲ ਜਿਸ ਦੁਨੀਆ ਵਿੱਚ ਰਹਿੰਦੇ ਨੇ ਉੱਥੇ ਮੈਂ ਨਹੀਂ ਰਹਿ ਸਕਦੀ।